देखिए, आप लोगों से जैसे अभी बात हुई थी थोड़ी देर पहले, मैंने उसके बाद 20 साल से बात करी है, तो आपका ज्ञापन हमारे ज्ञापन है वो हमारे नोटिस में आ गया है और उसको मैंने डी साहब के नोटिस में भी डाल दिया है। लेकिन बात यह है कि जिन चीज़ों पर फैसला सरकार ने लेना होता है उस चीज़ को वहाँ तक पहुँचा के और फैसला कराने में थोड़ा समय लगता है। ऐसा नहीं है कि खड़े पैर हम कहीं भी प्रतिबंधित कर दें किसी भी चीज़ को। ऐसे तो मैं किसी भी व्यक्ति के खिलाफ कर दूंगा कि तू ये बात बोलेगा और ये नहीं बोल सकता। हमारे खुद के खिलाफ पता नहीं न्यूज़ में और लोग क्या क्या बोलते होंगे। हम किसी को प्रतिबंधित नहीं करते। किसी के ऊपर भी प्रतिबंध लगाने से पहले उचित जो सरकार से फैसला लेना पड़ता है। आपकी बात डी साहब की नोटिस में डाल दी गई है, उसका फैसला तुरंत करा के और इसके बारे में जो भी होगा, अगर उसके अंदर कुछ भी ऐसा कंटेंट हुआ जो सच में किसी धर्म की भावना को आहत करता है या कोई गलत चीज़ दिखाई जा रही है या किसी धर्म को गलत रंगत में दिखाया जा रहा है या आपसी द्वेष को बढ़ाता है, तो उस चीज़ को पब्लिश नहीं होने दिया जाएगा। बोले सोनिहाल ਤੇ ਮੇਰੇ ਹਿਸਾਬ ਨਾਲ ਸਾਡੇ ਸਾਰੇ ਸਹਿਮਤੀ ਹੋ ਗਏ ਐਸ ਡੀ ਐਮ ਸਾਹਿਬ ਨੂੰ ਸਾਨੂੰ ਗਿਆਪਨ ਦੇ ਦੇਣਾ ਚਾਹੀਦਾ ਹੈ ਔਰ ਆਪਾਂ ਮੰਗ ਕਰ ਸਕਦੇ ਹਾਂ ਪ੍ਰਸ਼ਾਸਨ ਤੋਂ ਔਰ ਮੰਗ ਵੀ ਸਾਡੀ ਵਾਜਿਬ ਹੈ, ਕੋਈ ਨਜਾਇਜ਼ ਮੰਗ ਨਹੀਂ। ਐਸ ਡੀ ਐਮ ਸਾਹਿਬ ਸਾਡੀ ਮੰਗ ਬਿਲਕੁਲ ਵਾਜਿਬ ਹੈ ਕਿ ਇਹ ਫਿਲਮ ਦੇ ਵਿੱਚ ਸਾਡੇ ਕਿਰਦਾਰ ਦੀ ਨਕਲ ਉੱਚੀ ਕੀਤੀ ਜਾ ਰਹੀ ਹੈ ਔਰ ਇਸ ਚੀਜ਼ ਨੂੰ ਪ੍ਰਸ਼ਾਸਨ ਹੀ ਰੋਕ ਸਕਦਾ ਜੀ। ਅਗਰ ਆਪਾਂ ਕਰਾਂਗੇ ਤਾਂ ਉੱਥੇ ਗਲਤ ਹੋ ਜਾਂਦਾ ਨੇ, ਕਾਨੂੰਨ ਹੱਥ ਲੈਣ ਲੱਗ ਜਾਂਦਾ। ਟੈਕਨੀਕਲ ਦਾਣਾ ਚਾਹੁੰਦਾ ਵਿਚਕਾਰ ਕਿ ਐਮਰਜੈਂਸੀ ਜੋ ਇੰਡੀਆ ਚ ਲੱਗੀ ਉਹ ਸੰਨ 1975 ਤੋਂ 77 ਚ ਲੱਗੀ, 21 ਮਹੀਨੇ ਦੀ ਸੀ ਉਹ ਟੈਕਨੀਕਲੀ ਵੀ। ਠੀਕ ਹੈ ਜੀ, ਤੇ ਸੰਨ ਜਰਨੈਲ ਸਿੰਘ ਲਾਈਨ ਹੈਡ ਸੰਨ 1978 ਚ ਆਏ ਪਰ ਉਸ ਵੇਲੇ ਅਵੇਲੇਬਲ ਨਹੀਂ ਸੀ ਅਮਰਜੈਂਸੀ ਦੇ ਲਈ। ਇਹ ਜਾਣ ਕੇ ਉਹ ਲਿੰਕ ਜੋੜ ਕੇ ਬਤਾਉਣ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ। ਠੀਕ ਹੈ ਜੀ, ਅਗਰ ਫਿਲਮ ਤੇ ਐਕਸ਼ਨ ਨਹੀਂ ਕੀਤਾ ਜਾਂਦਾ ਐਡੀ ਜ਼ਿੰਮੇਵਾਰ ਸਰਕਾਰ ਹੋਏਗੀ ਤੇ ਸਿਨੇਮਾ ਘਰ ਹੋਣਗੇ। ਕੰਗਣਾ ਨੂੰ ਕਿੰਨਾ ਪਰਮਿਸ਼ਨ ਦੇਤੀ ਹੈ ਡੀਸੀ ਸਾਹਿਬ ਅਸ਼ਰਫ ਖਾਨ ਨੇ? ਸਾਰੇ ਕੰਗਣਾ ਨੂੰ ਕਿੰਨੇ ਕਹਿੰਦੇ ਵੀ ਘਰ ਸਲਾਹ ਕਰਕੇ ਕੱਢ ਦਿਓ ਫਿਲਮ। ਫਿਲਮੇ ਆਉਂਦਾ ਪੁੱਛ ਲਓ ਅਸੀਂ ਜਾਣਾ ਜਦੋਂ ਪਿਕਚਰ ਲੱਗੇਗੀ ਅਸੀਂ ਉਸੇ ਦਿਨ ਵਿਰੋਧ ਪ੍ਰਦਰਸ਼ਨ ਕਰੀਏ ਤਾਂ ਠੀਕ ਹੈ। ਐਵੇਂ ਪਹਿਲੇ ਕੋਈ ਸ਼ਰਾਰਤੀ ਬੰਦਾ ਅਣਸੁਖਾਵੀ ਘਟਨਾ ਸਰਕਾਰ ਦੀ ਏਜੰਸੀ ਦਾ ਕੋਈ ਬੰਦਾ ਕਰਦੇ ਤੇ ਸਿੱਖ ਕੌਮ ਦੀ ਬਦਨਾਮੀ ਵਾਲੀ ਗੱਲ ਹੈ। ਪਲੀਜ਼ ਮੇਰੀ ਰਿਕੁਐਸਟ ਹੈ ਕਿ ਇਸ ਧਰਨੇ ਨੂੰ ਇੱਥੇ ਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।